ਵਾਹਿਗੁਰੂ ਸਾਹਿਬ ਜੀ ਵਾਹਿਗੁਰੂ ਪ੍ਰਾਣਨਾਥ ਗੋਬਿੰਦ ਕਿਰਪਾ ਨਿਧਾਨ ਜਗਦ ਗੁਰੂ ਹੇ ਸੰਸਾਰ ਤਾਪ ਹਰਣ ਕਰੁਣਾ ਮੈਂ हे सरन जोग दयाल दीनानाथ मैं आ करो शरीर स्वस्थ खीण सामे सिमरंत नानक राम दामोद माधव ਸਿਰ ਮਸਤਕ ਰੱਖਿਆ ਪਾਰ ਬ੍ਰਹਮ ਹਸਤ ਕਾਇਆ ਰੱਖਿਆ ਪਰਮੇਸ਼ਰ ਆਤਮ ਰੱਖਿਆ ਗੋਪਾਲ ਸਵਾਮੀ ਤਨ ਚਰਨ ਰੱਖਿਆ ਜਗਦੀਸ਼ਰ ਸਰਬ ਰੱਖਿਆ ਗੁਰਦਿਆਲ ਪੈ ਦੁਖ ਬਿਨਾਸਨ ਭਗਤ ਵਛ ਅਨਾਥ ਨਾਥ ਸਰਣ ਨਾਨਕ ਪੁਰਖ ਅਚੁੱਤ ਤਨ ਜੀਉ ਤਹ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਦ ਵਿਚਾਰ ਤਨ ਜੀਉ ਤਹ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਦ ਵਿਚਾਰ ਦੇਹ ਅਨਿਤ ਨਨਿਤ ਰਹੇ ਜਸ ਨਾਮ ਚੜੇ ਭਵ ਸਾਗਰ ਤਾਰ ਤੀਰਜ ਧਾਮ ਬਣਾਏ ਇਹੋ ਤਨ ਬੁੱਧ ਸੋ ਦੀਪਕ ਜਿਉਂ ਉਜਿਆਰ ਗਿਆਨੇ ਕੀ ਬਡਨੀ ਮਨੋ ਹੱਥ ਲੈ ਕਾਤਰਤਾ ਕੁਤਬਾਰ ਬੁਹਾਰ ਹੇ ਰਵ ਹੇ ਸਸ ਹੇ ਕਰੁਣਾ ਨਿਧ ਮੇਰੀ ਅਭੈ ਬਿਨਤੀ ਸੁਣ ਲੀਜੈ ਹੇ ਰਵ ਹੇ ਸਸ ਹੇ ਕਰੁਣਾ ਨਿਧ ਮੇਰੀ ਅਭੈ ਬਿਨਤੀ ਸੁਣ ਲੀਜੈ ਔਰ ਨਾ ਮਾਂਗਤ ਹੂੰ ਤੁਮ ਤੇ ਕਛ ਚਾਹਤ ਹਾਂ
चित में सोई की जय। शस्त्र नस्यो अत हिरण भीतर जूझ मरो तो साच पति जय। संत सहाय सदा जग माय कृपा कर श्याम एह बर दीजे। जिन प्रेम की ओ ते नहीं प्रभ पायो जिन प्रेम की ओ ते नहीं प्रभ पायो जिन प्रेम की ओ ते नहीं प्रभ पायो। जिन प्रेम प्रेम की ओते नहीं प्रभ पायो। जिन प्रेम की ओते नहीं प्रभ पायो जिन प्रेम की ओते नहीं प्रभ पायो। साच कहूं सुन ले हो सब है सच कहूं सुन ले हो सब है। जिन प्रेम की ओते नहीं प्रभ पायो जिन प्रेम की ओते नहीं प्रभ पायो। प्रेम की ओते नहीं प्रभ पायो। सच कहूं सुन ले हो सब है सच कहूं सुन ले हो सब है। प्रेम की ओते प्रभ पायो जिन प्रेम की ओते नहीं प्रभ पायो। कहां भयो जो दो लोचन मूंद के भयो जो दो लोचन मूंद के बैठ रहे हो बक ध्यान लगायो। कहां भयो जो दो लोचन मूंद के बैठ रहे हो बक ध्यान लगायो। बैठ रहे हो बक ध्यान लगायो नात फिरे हो
लिए सात समुद्रन नात फिरे हो लिए सात समुद्रन लोक गयो पर लोक गवायो लोक गयो पर लोक गवायो प्रेम कियो ते नहीं प्रभ पायो जिन प्रेम कियो ते नहीं प्रभ पायो साच कहूं सुन ले हो सब सच कहूं सुन ले हो सब प्रेम की होते नहीं प्रभ पायो जिन प्रेम की होते नहीं प्रभ पायो जिन प्रेम की होते नहीं प्रभ पायो कहा पयो जो दऊ लोचन मूंद के कहा पयो जो दऊ लोचन मूंद के बैठ रहे हो बक ध्यान लगायो बैठ रहे हो बक ध्यान लगायो नात फिर नात फिरे हो लिए सात समुद्रन नात फिरे हो लिए सात समुद्रन लोक गयो पर लोक गवायो लोक गयो पर लोक गवायो प्रेम कियो ते नहीं प्रभ पायो जिन प्रेम प्रभ पायो साच कहूं सुन ले हो सब साच कहूं सुन ले हो सब प्रेम की होते नहीं प्रभ पायो जिन प्रेम की होते नहीं प्रभ पायो जिन प्रेम की होते नहीं प्रभ पायो बास कियो बिख्यान सो बैठ के बास कियो बिख्यान सो बैठ के ऐसे ही ऐसे सो बैस बितायो ऐसे ही ऐसे सो बैस बतायो सच कहूं
सुन ले हो सब साच कहूं सुन ले हो सब सुन ले हो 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 साच सुन ले हो सब जिन प्रेम कियो तिन ही प्रभा सर्वग शुद्ध समूह सिदान के देख फिर हो खर जोग जति सूर सुरादन शुद्ध सुदाद संत समूह अनेक मति सारे ही देश को देख रहे हो मत को न देखित प्राण पति श्री भगवान की पाए कृपा हूं ते एक रति बिन एक रति सुन ले हो सुन ले हो सुन ले हो साच तीर्थ नान दयातम दाम सुसंजम नेम अनेक विशेख है वेद पुराण कतेब कुरा जमीन समान समान के पौन आहार जति जतार सबे छुबिच श्री भगवान पजे बिन भूपत एक रति बिन एक न लेख है साच कहूं साच कहूं सुन ले साच कहूं साच कहूं साच कहूं सुन ले हो सब सुन साच कहूं सुन ले हो सब दिलों मोहब्बत जिन से ही सच्चिया सुन ले हो सब दिलों मोहब्बत जिन से ही सच्चिया जिन मन हो मुख हो से कांडे तचेया रते इश्क खुदाए रंग दीदार के विसरया जिन नाम ते पोए पार थी ये साच कहूं
सुन ले हो सब सच कहूं, सुन ले हो सब जिन प्रेम कियो तिन ही प्रभु पायो, जिन प्रेम कियो तिन ही प्रभु पायो, जिस प्रेम कियो तिन ही प्रभु पायो, जिन प्रेम कियो तिन ही प्रभु पायो, सच कहूं सुन ले हो सब सच कहूं, सुन ले हो सब जिन प्रेम कियो ते नहीं प्रभु पायो, जिन प्रेम कियो ते नहीं प्रेम कियो ते न प्रेम कियो ते नहीं प्रभु पायो। सत्संग जीओ, फतेह प्रवान करना जी उचारो, वाहिगुरु जी का खालसा वाहिगुरु जी की फतेह। बेंत दफा आप जी ने शब्द श्रवण किया है, जरा नितनेम करने वाले और जिन्हें शब्द श्रवण किया है आखो जी कहां भयो, जो दो लोचन मूंद के बैठ रहे हो, बक ध्यान लगायो, नाथ फिरियो लिए सात समुंदरन, लोग गयो पर लोग गवाए, बास कियो बिख्यान सो बैठ के, ऐसे ही ऐसे सो बैस बिताच कहूं, सुन ले हो सब है। सिर्फ जिन्ने आपां बैठे हैं इन्ने ही नहीं, या इस स्पीकर राही जिथे तक आवाज जा रही उन्ने ही नहीं, सारी खलकत ये सुन लो की आखो जी, साच कहूं सुन ले हो सब है जिन प्रेम कियो तिन ही प्रभु पायो। जरा रल के कीर्तन कर लिए सब आखो जी, प्रेम कियो तिन ही प्रभु पायो, जिन प्रेम कियो तिन ही प्रभु पायो, प्रेम कियो तिन ही प्रभु पायो, जिन प्रेम कियो तिन ही प्रभु पायो, सच कहूं सुन ले हो सब सच कहूं, सुन ले हो सब जिन प्रेम कियो तिन ही प्रभु पायो, जिन प्रेम कियो तिन ही प्रभु पायो, सच कहूं सुन ले हो सब सच कहूं, सुन ले हो सब जिन प्रेम कियो ते नहीं प्रभु पायो, प्रेम कियो ते नहीं प्रेम कियो ते न प्रेम कियो ते न हे प्रभु पायो। राजान राज पानान पान, देवान देव उपमा महान, राजान पानान पान,
ਦੇਵ ਉਪਮਾ ਮਹਾਨ ਰਾਜਾਨ ਰਾਖੋ ਜੀ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਰਾਜਾਨ ਰਾਜ ਇੰਦ੍ਰਾਨ ਇੰਦ੍ਰ ਬਾਲਾਨ ਬਾਲ ਰੰਕਾਨ ਰਾਮ ਦੇਵਾਨ ਦੇਵ ਉਪਮਾ ਮਹਾਨ ਰਾਜਾਨ ਰਾਜ ਗੁਣ ਗਨ ਉਧਾਰ ਮਹਿਮਾ ਗੁਣ ਗਨ ਉਧਾਰ ਮਹਿਮਾ ਅਪਾਰ ਆਸਨ ਅਭੰਗ ਉਪਮਾ ਅਨੰਗ ਅਨਪਉ ਪ੍ਰਕਾਸ ਨਿਸ ਦਿਨ ਅਨਾਸ ਆਜਾਨ ਬਾਸ਼ਾਹਾਨ ਸ਼ਾਹ ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਉਪਮਾ ਦੇਵਾਨ ਦੇਵ ਉਪਮਾ ਮਹਾਨ ਰਾਜਾਨ ਰਾਜ ਇੰਦ੍ਰਾਨ ਇੰਦ੍ਰ ਬਾਲਾਨ ਬਾਲ ਰੰਕਾਨ ਰਾਮ ਪਾਨਾਨ ਪਾਨ
ਦੇਵਨ ਦੇਵ ਉਪਮਾ ਮਹਾਨ ਰਾਜਾਨ ਰਾਜ ਰਾਜਾਨ ਰਾਜ ਭਾਨਾਨ ਭਾ ਦੇਵਾਨ ਦੇਵ ਉਪਮਾ ਮਹਾਨ ਰਾਜਾਨ ਰਾਜ ਭਾਨਾਨ ਭਾ ਦੇਵਾਨ ਦੇਵ ਉਪਮਾ ਮਹਾਨ ਕੇ ਰੋਸੀ ਰਸਾ ਕੇ ਰਹੀ ਮੇਰੇ ਹੱਕ ਕੇ ਪਾਕ ਬੇਗੈਬ ਕੇ ਗੈ ਬੋਲ ਗੈਬ ਕੇ ਅੰਬਲ ਗੁਨਾ ਹੈ ਕੇ ਸ਼ਾਹਨ ਸ਼ਾਹ ਕੇ ਕਾਰਨ ਕੁੰਡ ਹੈ ਕੇ ਰੋਸੀ ਦੇ ਹੰਦ ਹੈ ਕੇ ਕਾਰਨ ਕੁੰਡ ਹੈ ਰੋਸੀ ਦੇ ਹੰਦ ਹੈ ਮਹਾਨ ਰਾਜਾਨ ਰਾਜ ਰਾਜਾਨ ਰਾਜ ਭਾਨਾਨ ਭਾ ਦੇਵਾਨ ਦੇਵ ਉਪਮਾ ਮਹਾਨ ਰਾਜਾਨ ਰਾਜ ਭਾਨਾਨ ਭਾ ਦੇਵਾਨ ਦੇਵ ਉਪਮਾ ਮਹਾਨ ਕਰੁਣਾਲੇ ਹੈ ਅਰਕਾਲੇ ਹੈ ਕਲਖੰਡਰ ਹੈ ਬ੍ਰਹਮੰਡਰ ਜਗਦੇਸ਼ਰ ਹੈ ਪਰਮੇਸ਼ਰ ਕਲ ਕਾਰਨ ਹੈ ਸਰਵਾਰਣ ਹੈ ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਉਪਮਾ ਮਹਾਨ ਰਾਜਾਨ ਰਾਜ ਰਾਜਾਨ ਰਾਜ ਪਾਨਾਨ ਪਾਨ ਦੇਵਾਨ ਅਲੋਕ ਹੈ ਅਸ਼ੋਕ ਹੈ ਅਕਰਮ ਹੈ ਅਪਰਮ ਹੈ ਅਜੀਤ ਹੈ ਅਪੀਤ ਹੈ ਅਵਾ ਹੈ ਅਗਾ ਅਮਾਨ ਹੈ ਨਿਧਾਨ ਹੈ ਅਨੇਕ ਹੈ ਫਿਰ ਏਕ ਹੈ ਓ ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਉਪਮਾ ਮਹਾਨ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ ਅਪੇਕੀ ਅਪਰਮੀ ਅਭੋਗੀ ਅਭੁਗਤੇ ਨਮੋ ਜੋਗ ਜੋਗੇ ਸ਼ਰਨ ਪਰਮ ਜੁਗਤੇ ਓ ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਉਪਮਾ ਮਹਾਨ ਸਦਾ ਸਚਿਦਾਨੰਦ ਸਤਿਨਾਮ ਪ੍ਰਣਾਸੀ ਹਰੀ ਮੁਲਕ ਨਿੰਦਾ ਸਮਸਤ ਨਿਵਾਸੀ ਅਜਾਏ ਬਿਭੂਤੇ ਗਸਾਇਬ ਗਨੀ ਮੈਂ ਹਰਿਯੰ ਕਰਿਯੰ ਕਰੀਮ ਰਹੀ ਮੈਂ ਚਤਰ ਚਕਰਵਰਤੀ ਚਤਰ ਚਕਰ ਭੁਗਤੇ ਸਵਯੰ ਭਮ ਸੁਭਮ ਸਰਬਦਾ ਸਰਬ ਜੁਗਤੇ ਤੋਕਾਰ ਪ੍ਰਣਾ
राजान राज भानान भा देवान देव उपमा महान राजान राज भानान भा देवान देव उपमा महान दीनन की पत पाल करे नित संत बार कनी मन गारे पक्ष पशु नग नाग निरा सब समय सबको पत पारे भोखत है जल में तल में पल में कल के नहीं करम बिन दीन दे आन दे आन दे दो पन देखत है पर दे तना हारे राजान राज भानान पान देवान देव उपमा महान राजान राज भानान भान देवान देव उपमा महान राहत है दुख दोखन को धन प्रेम की पीत समार पार न पाए सके पदमा पद भेद करे भेद उचार रोजी राज के लोग राज करो पर हानि की रोजी न टारे राजा न राज आनन पान देवान देव उपमा अजान को देत जमान को देत जमान को दे काट डालना है तुमरी सुंदर सी पदमा पदले हैं राजान राज पानान पान देवान देव उपमा महान राजान राज राजान राज भानान भान देवान देव उपमा महान वीर अपार बड़े बड़े आर बचारे सार की तार बचैया तोर प्रदेश मलिंद मवास मत गजान के मान मलैया गाल गड़ान के तोड़ नहार सो बात नहीं चक चार साहिब श्री सब को सिर नायक चकने सो एक दवैया राजान राज भानान भान देवान देव उपमा महान राजान राज भानान भान देवान देव उपमा महान रोगन ते अर सोगन ते जल जोगन ते बापा न बचावे सत्र अनेक चलावत कावत उतन एक न लागन पावे राखत है अपनो कर दे कर आप समूना पे कर पा और की बार कहा के तो सुस बेठी के पट बीच बचावे राजान राज भानान भान देवान देव उपमा महान राजान राज भानान भान देवान देव उपमा महान मेरे
ਕਰੋ ਤੇ ਤੇ ਮੋਹਿਆ ਹੈ ਗਰੀਬ ਨਿਵਾਸ ਨਾ ਦੂਸਰ ਤੋਂ ਸੁਣ ਚੁਣੋ ਹਮਰੀ ਪ੍ਰਭਾ ਬੋਲ ਲੋਹਾਰ ਕਹਾ ਕੋ ਮੋਸੋ ਸੇਵ ਕਰੀ ਤੁਮਰੀ ਤਿਨ ਕੇ ਸਭ ਹੀ ਗ੍ਰਹਿ ਦੇਖੇ ਤਰ ਪੜੋ ਯਾ ਕਰ ਮੈਂ ਸਭ ਕਾਲ ਕਿਰਪਾਨ ਕੇ ਯਾ ਕਰ ਮੈਂ ਸਭ ਕਾਲ ਕਿਰਪਾਨ ਯਾ ਕਰ ਮੈਂ ਸਭ ਕਾਲ ਕਿਰਪਾਨ ਕੇ ਪਾਰੀ ਪੁਜਾਨ ਕੋ ਪਾਰੀ ਪਰੋਸੋ ਰਾਜਾ ਨਾਨ ਪਾਨ ਦੇਵਾਨ ਦੇਵ ਉਪਮਾ ਕਿਰਪਾ ਕਰੋ ਤੇ ਸਭ ਆਖੋ ਨਾਸਰੋ ਮਨਸੂਰ ਇਸ ਦੀ ਮਨਸੂਰ ਹੱਕ ਹੱਕ ਆਗਾਹ ਸ਼ਾਹ ਸ਼ਾਹਨ ਸ਼ਾਹ ਹੱਕ ਹੱਕ ਆਈਨਾ ਖਾਲਸੋ ਬੇਕੀਨਾ ਸਭ ਆਖੋ ਜੀ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਹੋ ਬਾਦਸ਼ਾਹ।
ਦੇਵ ਉਪਮਾ ਮਹਾ ਰਾਜਾ ਸਤਿਗੁਰੂ ਜੀ ਪਿਤਾ ਜੀ ਮੈਨੂੰ ਵੀ ਇਜਾਜ਼ਤ ਦਿਓ, ਮੈਂ ਵੀ ਮੈਦਾਨੇ ਜੰਗ ਅੰਦਰ ਜਾਣਾ ਹੈ। ਆਹ ਵੇਖੋ ਵੱਡਾ ਵੀਰ ਜਾਮੇ ਸ਼ਹਾਦਤ ਪੀ ਗਿਆ ਹੈ, ਮੈਨੂੰ ਵੀ ਇਜਾਜ਼ਤ ਦਿਓ। ਸਤਿਗੁਰਾਂ ਨੇ ਸਾਹਿਬਜ਼ਾਦਾ ਜੀ ਨੂੰ ਉੱਪਰ ਥੱਲੇ ਤੱਕ ਨਿਗਾਹ ਭਰ ਕੇ ਵੇਖਿਆ, ਗੜੀ ਚਮਕੌਰ ਅੰਦਰ ਬਚਪਨ ਤੋਂ ਲੈ ਕੇ ਹੁਣ ਤੱਕ ਦਾ ਸਾਹਿਬਜ਼ਾਦੇ ਦਾ ਸਾਰਾ ਜੀਵਨ ਅੱਖਾਂ ਸਾਹਮਣੇ ਆ ਗਿਆ। ਅੱਜ ਤੱਕ ਜੋ ਮੰਗਿਆ ਸੀ ਕਦੇ ਨਾ ਨਹੀਂ ਸੀ ਕੀਤੀ, ਪਰ ਅੱਜ ਮੰਗ ਰਹੇ ਨੇ ਇਜਾਜ਼ਤ ਮੈਦਾਨੇ ਕਾਰਜ਼ਾਰ ਅੰਦਰ ਜਾਣ ਦੀ। ਵਾਹ ਵਾਹ, ਪਿਤਾ ਦਾ ਸੀਨਾ, ਸਤਿਗੁਰੂ ਦਾ ਸੀਨਾ ਚੌੜਾ ਹੋ ਗਿਆ। ਆਪ ਸਤਿਗੁਰਾਂ ਨੇ ਸਾਹਿਬਜ਼ਾਦਾ ਜੀ ਨੂੰ ਤਿਆਰ ਕੀਤਾ, ਅਸਤਰ ਦਿੱਤੇ, ਸ਼ਸਤਰ ਦਿੱਤੇ, ਆਖਿਆ ਮੈਂ ਵੇਖਾਂਗਾ ਕਿਵੇਂ ਤਲਵਾਰ ਪੈ ਚਲਾਉਂਦੇ ਹੋ, ਮੈਂ ਵੇਖਾਂਗਾ ਤੁਹਾਡੇ ਯੁੱਧ ਕਲਾ ਦੇ ਜੌਹਰ। ਉਹ ਉੱਪਰ ਮਮਟੀ ਤੇ ਚੜ੍ਹ ਕੇ ਮੇਰਾ ਪੁੱਤਰ ਕਿਵੇਂ ਪਿਆ ਲੜਦਾ ਹੈ। ਗੜੀ ਦਾ ਦਰਵਾਜ਼ਾ ਖੁੱਲਿਆ, ਸਾਹਿਬਜ਼ਾਦਾ ਜੀ ਦੇ ਨਾਲ ਹੋਰ ਸਿੰਘ ਗਏ। ਪੂਰੀ ਜੋਬਨ ਤੇ ਆ ਗਈ ਜੰਗ, ਅਲੀ ਅਲੀ ਦੇ ਨਾਰੇ ਪੈ ਗੂੰਜਦੇ ਨੇ, ਇੱਧਰ ਸਿੰਘ ਵੀ ਆਖਦੇ ਨੇ ਸਤਿਗੁਰਾਂ ਨੇ ਆਵਾਜ਼ ਮਾਰੀ, ਜੋ ਕਿ ਅੱਲਾ ਯਾਰ ਖਾਂ ਲਿਖਦਾ ਹੈ, ਸਤ ਸੰਗਤ ਜੀਓ ਮੇਰੀ ਇੱਕ ਬੇਨਤੀ ਹੈ। ਇੰਨੀ ਕੁ ਪੁਸਤਕ ਹੈ ਗੰਜੇ ਸ਼ਹੀਦਾਂ, ਇੰਨੀ ਕੁ ਜ਼ਰੂਰ ਪੜ੍ਹਿਓ। ਇੱਕ ਵੱਧ ਤੋਂ ਵੱਧ ਇੱਕ ਸਫ਼ਾ ਪੜ੍ਹ ਹੁੰਦਾ ਹੈ, ਅੱਖਾਂ ਵਹਿ ਵਹਿ ਜਾਂਦੀਆਂ ਨੇ। ਸਤਿਗੁਰਾਂ ਨੇ ਕਿਵੇਂ ਸਿੰਘਾਂ ਨਾਲ ਅਤੇ ਸਿੰਘਾਂ ਨੇ ਕਿਵੇਂ ਸਤਿਗੁਰਾਂ ਨਾਲ ਪਿਆਰ ਨਿਭਾਇਆ, ਜਿਨ ਪ੍ਰੇਮ ਕੀਓ ਕਿਵੇਂ ਨਿਭਾਇਆ। ਗੰਜੇ ਸ਼ਹੀਦਾਂ ਜੋ ਕਿ ਅੱਲਾ ਯਾਰ ਖਾਂ ਦੀ ਲਿਖੀ ਹੋਈ ਹੈ। ਸਤਿਗੁਰਾਂ ਨੇ ਵੇਖਿਆ ਸਾਹਿਬਜ਼ਾਦੇ ਦੀ ਤਲਵਾਰ ਦੇ ਜੌਹਰ ਤੇ ਆਵਾਜ਼ ਮਾਰੀ, ਆਖਣ ਲੱਗੇ ਬੇਟਾ ਬੇਟਾ ਬੇਟਾ। ਨਜ਼ਦੀਕ ਆ ਗਏ ਸਾਹਿਬਜ਼ਾਦਾ ਜੀ, ਪਿਤਾ ਜੀ ਕੀ ਹੁਕਮ ਹੈ?
ਬਾਪੂ ਉੱਪਰ ਖੜਾ ਹੈ ਮਮਟੀ ਤੇ, ਤੇ ਸਾਹਿਬਜ਼ਾਦਾ ਘੋੜੇ ਤੇ, ਉੱਪਰ ਨੂੰ ਮੂੰਹ ਹਰਕ ਆਖਣ, ਜੀ ਪਿਤਾ ਜੀ ਕੀ ਹੁਕਮ ਹੈ? ਆਖਣ ਲੱਗੇ, ਬੇਟਾ ਇੱਕ ਤੁਮ ਹੀ ਹੋ ਮੇਰੇ ਪੰਥ ਕੇ ਬੇੜੇ ਕੇ ਖਵਈਆ। ਖਵਈਆ ਹੁੰਦਾ ਹੈ ਮਲਾਹ ਪਾਰ ਕਰਨ, ਕਿਉਂਕਿ ਇੱਕ ਸਾਹਿਬਜ਼ਾਦਾ ਸਾਹਮਣੇ ਪਏ ਨੇ, ਦੂਜਿਆਂ ਦੋ ਦੀ ਹਾਲੇ ਕੋਈ ਖਬਰ ਨਹੀਂ ਆਈ ਕਿ ਕੀ ਬਣਿਆ। ਬੇਟਾ ਜੋ ਕਿ ਅੱਲਾ ਯਾਰ ਖਾਂ, ਇੱਕ ਤੁਮ ਹੀ ਹੋ ਮੇਰੇ ਪੰਥ ਕੇ ਬੇੜੇ ਕੇ ਖਵਈਆ, ਸਰ ਭੇਂਟ ਕਰੋ ਤਾਂ ਕਿ ਚਲੇ ਧਰਮ ਕੀ ਨਈਆ। ਲੇ ਦੇ ਕੇ ਰੈਸਟ ਆਫ ਦੀ ਬਾਕੀ ਮੰਦਾ, ਲੇ ਦੇ ਕੇ ਇੱਕ ਤੁਮ ਹੀ ਹੋ ਮੇਰੇ ਗੁਲਸ਼ਨ ਕੇ ਬਕਈਆ, ਕਿ ਲੋ ਜਾਓ ਰਾਹ ਤਖਤੇ ਹੈ ਅਬ ਖੁਲਦ ਮੇ ਭਈਆ। ਪਿਤਾ ਜੀ ਆਵਾਜ਼ ਕਿਉਂ ਦਿੱਤੀ, ਬੁਲਾਇਆ ਕਿਉਂ? ਆਖਣ ਲੱਗੇ, ਖਾਹਿਸ਼ ਹੈ ਕਿ ਤੁਮੇ ਤੇਗ ਚਲਾਤੇ ਹੋਏ ਦੇਖੇ। ਖਾਹਿਸ਼ ਹੈ ਮੇਰੀ ਇੱਕ ਖਾਹਿਸ਼ ਹੈ, ਡਿਜ਼ਾਇਰ, ਕੀਨ ਡਿਜ਼ਾਇਰ, ਕੀ ਕਿ ਮੈਂ ਤੈਨੂੰ ਤੇਗ ਚਲਾਉਂਦੇ ਹੋਏ ਦੇਖਾਂ, ਤੇਰੀ ਤਲਵਾਰ ਦੇ ਜੌਹਰ ਵੇਖਾਂ। ਖਾਹਿਸ਼ ਹੈ ਕਿ ਤੁਮੇ ਤੇਗ ਚਲਾਤੇ ਹੋਏ ਦੇਖੇ, ਔਰ ਆਂਖ ਸੇ ਤੁਝੇ ਬਰਛੀ ਵੀ ਇੱਕ ਖਾਤੇ ਹੋਏ ਦੇਖੇ। ਜਿੱਥੇ ਮੈਂ ਤੇਰੀ ਤਲਵਾਰ ਦੇ ਜੌਹਰ ਵੇਖਾਂ, ਉੱਥੇ ਮੈਂ ਵੇਖਾਂ ਕਿ ਤੇਰੇ ਅੰਦਰ ਬਰਛੀ ਕਿਵੇਂ ਆਰ ਪਾਰ ਹੁੰਦੀ ਹੈ। ਇਹ ਕੌਣ ਆਖ ਸਕਦਾ ਹੈ? ਧੰਨ ਗੁਰੂ ਗੋਬਿੰਦ ਸਿੰਘ। ਦੋ ਅੱਖਰ ਇਕੱਠੇ ਨੇ, ਪੜ੍ਹੇ ਲਿਖਿਆਂ ਲਈ ਬੇਨਤੀ, ਹਾਈਲੀ ਕੁਆਲੀਫਾਈਡ ਸੰਗਤ ਬੈਠੀ ਹੈ। ਟੀਅਰ ਐਂਡ ਫੀਅਰ, ਟੀਅਰ ਆਂਸੂ ਐਂਡ ਫੀਅਰ ਡਰ, ਇਹ ਕਦੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਵਿੱਚ ਨਹੀਂ ਮਿਲੇਗਾ। ਟੀਅਰ ਐਂਡ ਫੀਅਰ, ਡਰ ਔਰ ਆਂਸੂ ਨਹੀਂ, ਹਮੇਸ਼ਾ ਚੜ੍ਹਦੀ ਕਲਾ ਵਿੱਚ ਨੇ। ਸਾਹਿਬਜ਼ਾਦਾ ਜੀ ਨੂੰ ਆਖ ਰਹੇ ਨੇ, ਖਾਹਿਸ਼ ਹੈ ਕਿ ਤੁਮੇ ਤੇਗ ਚਲਾਤੇ ਹੋਏ ਦੇਖੇ, ਔਰ ਆਂਖ ਸੇ ਤੁਝੇ ਬਰਛੀ ਵੀ ਖਾਤੇ ਹੋਏ ਦੇਖੇ। ਢਾਡੀ ਕਲਾ ਦੇ ਸਮਰਾਟ ਸੋਹਣ ਸਿੰਘ ਸੀਤਲ ਜੀ ਨੇ ਲਿਖਿਆ, ਆਖਣ ਲੱਗੇ, ਹੱਸ ਸ਼ਹੀਦੀ ਪਾ ਗਿਆ ਜਾਂ ਲਾਲ ਛੁਟੇਰਾ। ਛੋਟਾ ਸਾਹਿਬਜ਼ਾਦਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਟੁੱਕਾ ਟਿਨ ਪੀਸਿਸ, ਟੁਕੜੇ ਟੁਕੜੇ ਹੋ ਗਏ। ਹੱਸ ਸ਼ਹੀਦੀ ਪਾ ਗਿਆ ਜਾਂ ਲਾਲ ਛੁਟੇਰਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਉਂਗਲੀ ਲਾ ਕੇ ਲੈ ਗਿਆ ਉਸ ਵੀਰ ਵਡੇਰਾ। ਹੱਥ ਬੰਨ ਬੋਲੇ ਸਤਿਗੁਰੂ, ਵਾਹ ਭਾਣਾ ਤੇਰਾ ਪੰਥ ਵਸੇ ਮੈਂ ਉਜੜਾਂ, ਪੰਥ ਵਸੇ ਮੈਂ ਉਜੜਾਂ, ਮਨ ਚਾਓ ਕਨੇਰਾ, ਵਾਹ ਵਾਹ ਗੋਬਿੰਦ ਸਿੰਘ ਵਾਹ ਤੇਰਾ ਜੇਰਾ। ਇੱਕ ਵਾਰੀ ਆਖੋ, ਵਾਹ ਵਾਹ ਗੋਬਿੰਦ ਸਿੰਘ ਵਾਹ ਤੇਰਾ ਜੇਰਾ। ਤੇ ਕਿਉਂ ਨਾ ਆਖੀਏ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ ਹੋ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ ਹੋ, ਪੇਸ਼ੀਆਂ ਹੋ ਗਈਆਂ ਨੇ। ਅੱਜ ਫੈਸਲੇ ਦਾ ਦਿਨ ਹੈ,
ਫੈਸਲੇ ਦਾ ਦਿਨ ਹੈ, ਦਾਦੀ ਹੈ ਅਤੇ ਨਾਲ ਦੋ ਪੋਤਰੇ ਨੇ। ਇੱਕ ਐਕਸਪੈਰੀਮੈਂਟ ਹੋਇਆ ਠੰਡੇ ਬੁਰਜ ਅੰਦਰ ਕਿ ਜਨਨੀ ਮਾਂ ਦੀ ਗੋਦੀ ਵੀ ਬੜੀ ਨਿੱਘੀ ਹੈ, ਪਰ ਉਸ ਤੋਂ ਵੀ ਵੱਧ ਠੰਡਾ ਬੁਰਜ ਪਿਆ ਦੱਸਦਾ ਹੈ, ਦਾਦੀ ਮਾਂ ਦੀ ਗੋਦੀ ਜ਼ਿਆਦਾ ਨਿੱਘੀ ਹੈ। ਠੰਡਾ ਬੁਰਜ ਪਿਆ ਦੱਸਦਾ ਹੈ, ਜਨਨੀ ਮਾਂ ਦੀ ਗੋਦੀ ਦਾ ਨਿੱਘ ਵੀ ਹੈ, ਪਰ ਦਾਦੀ ਦੀ ਗੋਦੀ ਦਾ ਨਿੱਘ ਦੋਵਾਂ ਪੋਤਰਿਆਂ ਨੂੰ ਬੁੱਕਲ ਵਿੱਚ ਲੈ ਕੇ ਵਾਹਿਗੁਰੂ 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 ਦਾ ਜਾਪ ਕਰ ਰਹੀ ਹੈ। ਕੰਨਾਂ ਵਿੱਚ ਆਵਾਜ਼ ਪਈ ਠੱਕ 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 ਠੱਕ, ਸਿਪਾਹੀ ਚੜ੍ਹੇ ਆ ਰਹੇ ਨੇ, ਉਹਨਾਂ ਦੇ ਪੈਰਾਂ ਦੇ ਬੂਟ ਔਰ ਬੂਟਾਂ ਦੀ ਆਵਾਜ਼ ਠੱਕ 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 ਕਰਦੀ ਹੈ। ਪਤਾ ਲੱਗ ਰਿਹਾ ਹੈ ਕਿ ਪੌੜੀਆਂ ਚੜ੍ਹਦੇ ਨਜ਼ਦੀਕ ਆ ਗਏ ਨੇ। ਇੱਧਰ ਦਾਦੀ ਦਾ ਦਿਲ ਤੱਕ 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 ਤੱਪਿਆ ਕਰਦਾ, ਪਤਾ ਹੈ ਅੱਜ ਕੀ ਹੋਣਾ ਹੈ। ਮਾਈ ਅੱਜ ਫੈਸਲੇ ਦਾ ਦਿਨ ਹੈ, ਪੋਤਰਿਆਂ ਨੂੰ ਲੈਣ ਆਏ ਹਾਂ, ਪੋਤਰਿਆਂ ਨੂੰ ਲੈਣ ਆਏ ਹਾਂ। ਅਤੇ ਦਾਦੀ ਮਾਂ ਆਖਣ ਲੱਗੀ, ਜਿਉਣ ਜੋਗਿਓ ਪੁੱਤਰਾਂ ਵਾਲਿਓ ਬੱਚਿਆਂ ਵਾਲਿਓ, ਮੇਰੀ ਇੱਕ ਗੱਲ ਸੁਣੋ ਕਿ ਬੇਟੇ ਕਾ ਹੈ ਯੇ ਮਾਲ, ਬਹੂ ਕੀ ਕਮਾਈ ਹੈ। ਬੇਟੇ ਕਾ ਹੈ ਯੇ ਮਾਲ, ਬਹੂ ਕੀ ਕਮਾਈ ਹੈ, ਗੋ ਲਾਖ ਹੈ ਮੇਰੀ ਫਿਰ ਵੀ ਦੌਲਤ ਪਰਾਈ ਹੈ। ਜਾਣੇ ਸੇ ਪਹਿਲੇ ਇਹਨੇ ਗਲੇ ਲਗਾ ਤੋ ਲੂੰ, ਕੇਸੋ ਕੋ ਕੰਘਾ ਕਰ ਦੂੰ, ਮੂੰਹ ਧੁਲਾ ਤੋ ਦੂੰ। ਜਾਣੇ ਸੇ ਪਹਿਲੇ ਇਹਨੇ ਗਲੇ ਲਗਾ ਤੋ ਲੂੰ, ਕੇਸੋ ਕੋ ਕੰਘਾ ਕਰ ਦੂੰ, ਜ਼ਰਾ ਮੂੰਹ ਧੁਲਾ ਤੋ ਦੂੰ, ਨੰਨੇ ਸੇ ਸਰੋਂ ਪੇ ਕਲਗੀ ਸਜਾ ਤੋ ਦੂੰ, ਅਰੇ ਮਰਨੇ ਸੇ ਪਹਿਲੇ ਇਹਨੇ ਦੂਲੇ ਬਣਾ ਤੋ ਦੂੰ। ਪੇਸ਼ੀ ਹੋਈ, ਸਜ਼ਾ ਸੁਣਾ ਦਿੱਤੀ ਗਈ, ਨੀਹਾਂ ਵਿੱਚ ਚਿਣਨਾ ਹੈ। ਸਜ਼ਾ ਅਮਲ ਵਿੱਚ ਆ ਗਈ, ਸਾਹਿਬਜ਼ਾਦਿਆਂ ਨੂੰ ਖੜੇ ਕੀਤਾ, ਇੱਟਾਂ ਚਿਣਨੀਆਂ ਸ਼ੁਰੂ ਹੋਈਆਂ। ਇੱਟਾਂ ਦੇ ਦਬਾਅ ਨਾਲ ਇੱਟਾਂ ਦਾ ਭਾਰ ਪਿਆ, ਖੂਨ ਦਾ ਦੌਰਾ ਘਟਣ ਵਧਣ ਲੱਗ ਪਿਆ ਅਤੇ ਸਾਹ ਵੀ ਰੁਕ ਰੁਕ ਕੇ ਆਉਣ ਲੱਗ ਪਿਆ। ਫਿਰ ਜੋਗੀ ਅੱਲਾ ਯਾਰ ਖਾਂ ਲਿਖਦਾ ਹੈ, ਦੀਵਾਰ ਕੇ ਦਬਾਅ ਸੇ ਜਬ ਹਵਸ ਦਮ ਹੁਆ, ਭਾਵ ਸਾਹ ਰੁਕਣ ਲੱਗ ਪਿਆ। ਇਸ ਤਰ੍ਹਾਂ ਆਉਣ ਲੱਗ ਪਿਆ ਸਾਹ, ਲੱਤਾਂ ਘੁੱਟ ਹੋਣ ਲੱਗ ਪਈਆਂ ਨੇ, ਦੀਵਾਰ ਉੱਤੇ ਨੂੰ ਆ ਰਹੀ ਹੈ। ਦੀਵਾਰ ਕੇ ਦਬਾਅ ਸੇ ਜਬ ਹਵਸ ਦਮ ਹੁਆ, ਦੌਰਾ ਏ ਖੂਨ ਰੁਕਨੇ ਲਗਾ ਔਰ ਸਾਂਸ ਕਮ ਹੁਆ। ਸਾਹ ਦੇ ਇੱਕ ਸਾਹ ਔਰ ਦੂਜੇ ਸਾਹ ਦੇ ਵਿੱਚ ਵਕਫਾ ਵਧਣ ਲੱਗ ਪਿਆ। ਦੀਵਾਰ ਕੇ ਦਬਾਅ ਸੇ ਜਬ ਹਵਸ ਦਮ ਹੁਆ, ਦੌਰਾ ਏ ਖੂਨ ਰੁਕਨੇ ਲਗਾ ਔਰ ਸਾਂਸ ਕਮ ਹੁਆ। ਬੋਲੇ ਬਜ਼ਾਹਰ ਹਮ ਪੇ ਸਿਤਮ ਹੁਆ, ਪੰਥ ਪੇ ਲੇਕਿਨ ਖੁਦਾ ਕਾ ਕਰਮ ਹੁਆ, ਸੌ ਸਾਲ ਜੀ ਕੇ ਵੀ ਮਰਨਾ ਜ਼ਰੂਰ ਥਾ, ਸਰ ਕੌਮ ਸੇ ਛਿਪਾਨਾ ਫਿਤਰਤ ਸੇ ਦੂਰ ਥਾ। ਸੌ ਸਾਲ ਵੀ ਜੇ ਜੀਂਦੇ ਰਹਿੰਦੇ ਤੇ ਇੱਕ ਦਿਨ ਤੇ ਮਰਨਾ ਹੀ ਸੀ, ਪਰ ਕੌਮ ਤੋਂ ਮੂੰਹ ਛੁਪਾਉਣਾ ਪੈਣਾ ਸੀ। ਨਹੀਂ, ਦੀਵਾਰ ਕੇ ਦਬਾਅ ਸੇ ਜਬ ਹਵਸ ਦਮ ਹੁਆ, ਦੌਰਾ ਏ ਖੂਨ ਰੁਕਨੇ ਲਗਾ ਔਰ ਸਾਂਸ ਕਮ ਹੁਆ। ਬੋਲੇ ਬਜ਼ਾਹਰ ਹਮ ਪੇ ਸਿਤਮ ਹੁਆ,
पंथ पे लेकिन खुदा का कर्म हुआ, 100 साल जी के भी मरना जरूर था, सर कौम से छिपाना फितरत से दूर था। जिड़े कंध बना रहे सन ना वो आखन लगे, कंध आई जद मोढ़े मोढ़े, इन्ना इन्ना शरीर का हिस्सा दीवार दे विच आ गया। कंध आई जद मोढ़े मोढ़े, जालम कहे खलो के, जिहड़े इट्टा चिणदे सन ओह खलो गए, आखन लगे कंध आई जद मोढ़े मोढ़े, जालम कहे खलो के, ओए दीन कबूल करो ये बच्चे, क्यों मरदे औखे हो के। सिर्फ धर्म ही बदलना है, सिखी छड़नी है ते इस्लाम विच आना, क्यों मरदे औखे हो के। मैं चलदे च बेनती करदा हाथ जोड़ के, इन्नियां कठिन हालातों विच किसी सिंह ने सिखी नहीं त्यागी, पर अज सब सुख मुयसर होंदिया भी मैं मैनू खिमा कर दे, फिल इन दी ब्लैंक्स, मैं जो कहना चाहना आप ही समझ आ। सारा कुछ हुंदिया भी किसी चीज की गुरु ने कमी नहीं छड़ी, बस साडे वालों कमी रह गई इधरों चाहे इधरों। मेरी बेनती है आपां समा नहीं भुलना चाहिए, ठंडी सर्द रुत ते दरिया सरसा पार किया, परिवार विछोड़ा हो गया, दीन कबूल कर लेंदे ते सब कुछ मुयसर सी, हो सकता सी, पर नहीं, धर्म प्यारा है, असी सिखी नहीं छड़ सकदे, पर हुण ते एदां दी कोई बात नहीं है। हुण क्यों एदां जी, जरा सोचियो घर जाके, फिर हुण क्यों इस तरह हो रहा। मेरी बेनती है जे कोई सिखी दे मार्ग तो भटक गया है, भाव केसां दी बेअदबी कर रहा है, रोमां दी छेड़छाड़ कर रहा है, या किसी होर रूप विच गुरु नूं पिट दे रहा है, बड़े प्यार नाल उसनूं समझा के वापस लैके आओ, प्यारिया ये सिखी दा कर्म नहीं है, साडा गुरु इधर है, इधर आ, बड़े प्यार नाल लैके आओ। सतगुरां ने सिखी दी बुकल एडी वड्डी कीती है, सद बख्शंद सदा मेहरबान, बख्श दिंदा है सतगुरु। कंध आई जद मोढ़े मोढ़े, जालम कहे खलो के, दीन कबूल करो ओए बच्चियो, क्यों मरदे औखे हो के। ते जवाब दिता, धर्म त्यागण असी नहीं आए, धर्म त्यागण असी नहीं आए, धर्म त्यागण खोते दिया सीस दिल्ली जिस जाके असी उस दादे दे पोते, असी उस दादे दे पोते शहीद हो गए। मेरी बेनती है सत संगत जी, गुरु गोबिंद सिंह महाराज जी ने सारा परिवार वार दिता, साडे परिवार सलामत रहन, असी दुनिया विच सिर उच्चा करके जी सकीए, इज्जत नाल जी सकीए। चार साहबजादे 4 दिनों विच निछावर कर दिते, अज दे मैं दुपहरे भी उत्थे नोएडा बयान संगत पास बेनती कीती सी, साडा कोई इन्ना क कम कर देवे ना जी, भाव प्यास लगी ते फ्रिज चो लिया के ठंडा पानी पिला देवे, असी 10 वारी कहने थैंक्स जी, बड़ी मेहरबानी, बड़ी मेहरबानी।
ਕੋਈ ਗਿਰਿਆ ਹੋਇਆ ਰੁਮਾਲ ਚੱਕ ਕੇ ਫੜਾ ਦੇਵੇ, ਅਸੀਂ ਕਹਿੰਦੇ ਹਾਂ ਬੜੀ ਮਿਹਰਬਾਨੀ ਜੀ, ਬੜੀ ਇੰਨਾ ਕੁ ਕੋਈ ਕੰਮ ਕਰ ਦੇ। ਜਿਸ ਗੁਰੂ ਨੇ ਸਾਡੇ ਲਈ ਸਾਰਾ ਪਰਿਵਾਰ ਵਾਰ ਦਿੱਤਾ, ਸਾਡਾ ਨਹੀਂ ਬਣਦਾ ਕਿ ਉਸਦਾ ਥੈਂਕਸ ਕਰੀਏ? ਬਣਦਾ ਹੈ ਜੀ, ਬਣਦਾ ਹੈ ਨਾ, ਬਣਦਾ ਹੈ ਨਾ। ਅਤੇ ਅਸੀਂ ਸਤਿਗੁਰਾਂ ਦਾ ਥੈਂਕਸ ਕਿਵੇਂ ਕਰੀਏ? ਮੈਨੂੰ ਜੋ ਸਭ ਤੋਂ ਵਧੀਆ ਤਰੀਕਾ ਲੱਗਾ ਉਹ ਹੈ ਜੋ ਸਤਿਗੁਰਾਂ ਨੇ ਕਿਹਾ ਉਸ ਅਨੁਸਾਰ ਜੀਵਨ ਗੁਜ਼ਾਰੀਏ। ਸਤਿਗੁਰਾਂ ਆਖਿਆ ਮੇਰਾ ਸਿੱਖ ਅੰਮ੍ਰਿਤਧਾਰੀ ਹੋਵੇ, ਮੇਰਾ ਸਿੱਖ ਨਿਤਨੇਮੀ ਹੋਵੇ, ਰਹਿਤ ਬਹਿਤ ਦਾ ਪੱਕਾ ਹੋਵੇ। ਅਸੀਂ ਗੁਰੂ ਦਾ ਕਿਹਾ ਮੰਨ ਲਈਏ, ਇਹੀ ਸਭ ਤੋਂ ਵੱਡਾ ਥੈਂਕਸ। ਪਰ ਇੱਕ ਬਹੁਤ ਵੱਡਾ ਰਾਈਟਰ ਹੋਇਆ ਹੈ ਵਸੀਮ ਬਰੇਲਵੀ, ਉਹਨੇ ਇੱਕ ਸ਼ੇਅਰ ਲਿਖਿਆ ਬਹੁਤ ਕਮਾਲ ਦਾ, ਆਖਣ ਲੱਗਾ, ਸੁਣਨਾ ਜੀ, ਸਮਾਪਤੀ ਕਰਨ ਲੱਗਾ, ਅਭੀ ਕੁਛ ਕਰਨੇ ਕੀ ਠਾਨੀ ਨਹੀਂ ਹੈ, ਹਾਲੇ ਮਨ ਹੀ ਨਹੀਂ ਬਣਾਇਆ ਕਿ ਕੁਝ ਕਰਨਾ ਹੈ, ਅਭੀ ਕੁਛ ਕਰਨੇ ਕੀ ਠਾਨੀ ਨਹੀਂ ਹੈ, ਬਾਤ ਸੁਣੀ ਹੈ ਮੇਰੀ ਮਾਨੀ ਨਹੀਂ ਹੈ। ਸਹੀ ਹੈ ਜੀ, ਸੁਣਦੇ ਤੇ ਰੋਜ਼ ਆ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਫਿਰ ਕਰ ਲਾਂਗੇ, ਅਗਲੇ ਸਾਲ ਛਕ ਲਾਂਗੇ। ਜਪਜੀ ਅੱਜ ਨਹੀਂ ਪੜ੍ਹ ਹੋਇਆ, ਕੱਲ੍ਹ ਪੜ੍ਹ ਲਾਂਗੇ, ਉਹ ਕੱਲ੍ਹ ਕਦੀ ਨਹੀਂ ਆਉਂਦੀ। ਪਰਸੋਂ ਨਿਤਨੇਮ ਸ਼ੁਰੂ ਕਰ ਦੇਣਾ, ਉਹ ਪਰਸੋਂ ਕਦੀ ਨਹੀਂ ਆਉਂਦਾ। ਅਭੀ ਕੁਛ ਕਰਨੇ ਕੀ ਠਾਨੀ ਨਹੀਂ ਹੈ, ਬਾਤ ਸੁਣੀ ਹੈ ਮੇਰੀ ਮਾਨੀ ਨਹੀਂ ਹੈ। ਇੱਕ ਬਹੁਤ ਵੱਡਾ ਪਰਮ ਹੈ ਕਿ ਕੱਲ੍ਹ ਨੂੰ ਜਿਹੜੇ ਕਹਿੰਦੇ ਨਾ ਜੀ ਕੱਲ੍ਹ ਨੂੰ ਕਰ ਲਾਂਗੇ, ਅਗਲੀ ਵਿਸਾਖੀ 'ਤੇ ਅੰਮ੍ਰਿਤ ਛਕ ਲਾਂਗੇ, ਮੇਰੀ ਬੇਨਤੀ ਹੈ ਮੇਕ ਦੀ ਮੋਸਟ ਆਫ ਦੀ ਪ੍ਰੈਜੈਂਟ। ਜਿਹੜਾ ਸਮਾਂ ਹੱਥ ਵਿੱਚ ਹੈ ਨਾ, ਇਸ ਦਾ ਸਭ ਤੋਂ ਵਧੀਆ ਸਦ ਉਪਯੋਗ ਕਰ ਲਈਏ, ਕਿਉਂਕਿ ਸਤਿਗੁਰੂ ਕਹਿੰਦੇ ਨੇ ਹਮ ਆਦਮੀ ਹਾਂ, ਚੱਲ ਰਿਹਾ ਹੈ ਤਾਂ ਠੀਕ ਹੈ, ਨਹੀਂ ਤਾਂ ਕਾਢੋ ਕਾਢੋ ਹੋਈ। ਪਰ ਸਾਡਾ ਸੋਚਣੀ ਕੀ ਹੈ, ਅਭੀ ਸਮੇਂ ਬਹੁਤ ਪੜਾ ਹੈ, ਹਰ ਇੱਕ ਨੂੰ ਭੁਲੇਖਾ ਹੈ, ਅਗਲੇ ਸਾਲ ਛਕ ਲਾਂਗੇ। ਮੈਨੂੰ ਇੱਕ ਮਿੰਟ ਹੈ ਨਾ ਜੀ, ਮੈਂ ਬੇਨਤੀ ਕਰਾਂ। ਮੈਨੂੰ ਇੱਕ ਸੱਜਣ ਮਿਲੇ, 10-12 ਸਾਲ ਹੋ ਗਏ ਇੰਗਲੈਂਡ, ਅਤੇ ਉਹ ਇੱਧਰੋਂ ਛੇੜਛਾੜ ਕਰਦੇ ਸਨ। ਮੈਂ ਕਿਹਾ ਵੀਰ ਜੀ ਏਜ ਕਿੰਨੀ ਹੋ ਗਈ? ਕਹਿੰਦੇ ਆਈ ਐਮ 70+। ਮੈਂ ਕਿਹਾ ਜੋਬ, ਰਿਟਾਇਰਮੈਂਟ ਇੰਜੋਏ ਕਰਦੇ ਹਾਂ। ਮੈਂ ਕਿਹਾ ਪਰਿਵਾਰ, ਬੱਚੇ ਵਿਆਹ ਹੋ ਗਏ? ਅਤੇ ਮੈਂ ਕਿਹਾ ਸਭ ਕੰਮ ਨਿਬੜ ਗਏ? ਕਹਿੰਦੇ ਹਾਂ। ਅਤੇ ਮੈਂ ਕਿਹਾ ਹੁਣੇ ਹੀ ਇਹ ਛੱਡ ਦਿਓ, ਹੁਣੇ ਹੀ ਇਹ ਕੇਸਾਂ ਦੀ ਬੇਅਦਬੀ ਛੱਡ ਦਿਓ। ਆਖਣ ਲੱਗੇ ਪੋਤਰੇ ਦਾ ਵਿਆਹ ਕਰ ਲਈਏ। ਮੈਂ ਕਿਹਾ ਜੀ ਕਿੰਨੇ ਸਾਲਾਂ ਦਾ? ਆਖਣ ਲੱਗੇ 21ਵੇਂ 'ਚ ਹੈ। ਮੈਂ ਕਿਹਾ 28-29ਵੇਂ ਸਾਲ 'ਚ ਵਿਆਹ ਕਰੋਗੇ? ਕਹਿੰਦੇ ਹਾਂ। ਮੈਂ ਕਿਹਾ ਕੋਈ ਰਿਟਰਨ ਲਿਖਿਆ ਹੈ ਕਿ ਤੁਹਾਡੀ ਆਰਜ਼ਾ ਹਾਲੇ 9 ਸਾਲ ਬਾਕੀ ਹੈ, ਭਾਵ ਤੁਸੀਂ 80 ਸਾਲ ਜੀਣਾ ਹੈ? ਕਿਸੇ ਕੋਲ ਨਹੀਂ ਲਿਖਿਆ। ਸਤਿਗੁਰੂ ਤਾਂ ਕਹਿੰਦੇ ਨੇ ਹਮ ਆਦਮੀ ਹਾਂ ਇੱਕਦਮ ਹੀ, ਇਸ ਲਈ ਜਿਹੜਾ ਸਮਾਂ ਹੱਥ ਵਿੱਚ ਹੈ ਉਸਦਾ ਬੈਸਟ ਯੂਜ਼ ਕਰ ਲਈਏ। ਅਭੀ ਵਕਤ ਬਹੁਤ ਪੜਾ ਹੈ, ਕੱਲ੍ਹ ਨੂੰ ਕਰ ਲਾਂਗੇ, ਫਿਰ ਕਰ ਲਾਂਗੇ, ਨਹੀਂ ਨਹੀਂ ਨਹੀਂ, ਅਭੀ ਵਕਤ ਬਹੁਤ ਪੜਾ ਹੈ, ਵਹਿਮ ਯਹੀ ਸਭਸੇ ਬੜਾ ਹੈ, ਇਹ ਵਹਿਮ ਸਭ ਤੋਂ ਵੱਡਾ ਹੈ ਕਿ ਫਿਰ ਕਰ ਲਵਾਂਗੇ। ਨਹੀਂ, ਸਤਿਗੁਰਾਂ ਨੇ ਕਿਹਾ ਹੈ ਨਾ ਜੋ ਉਸ ਸੰਸਾਰ ਜੀਵਨ ਗੁਜ਼ਾਰੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਮੇਰੀ ਬੇਨਤੀ, ਸ਼ਾਇਦ ਪਿਛਲੇ ਸਾਲ ਵੀ ਅਰਜ਼ ਕੀਤੀ ਹੋਵੇ, ਬਾਣੀ ਪੜ੍ਹੀਏ, ਬਾਣੀ ਪੜ੍ਹੀਏ। ਮੈਂ ਨਾ ਪਿੱਛੇ ਜੇ ਅਗਸਤ ਵਿੱਚ
ਹਜ਼ੂਰ ਸਾਹਿਬ ਗਿਆ ਤੇ ਆਦਰਯੋਗ ਸਿੰਘ ਸਾਹਿਬ ਕੁਲਵੰਤ ਸਿੰਘ ਜੀ ਨਾਲ ਮੇਲ ਹੋਇਆ ਤੇ ਕਿਸੇ ਸੱਜਣ ਨੇ ਬੇਨਤੀ ਕੀਤੀ ਜੀ ਆਹ ਚਿੰਤਾ ਹੈ ਆਹ ਚਿੰਤਾ ਹੈ ਆਹ ਚਿੰਤਾ ਹੈ ਤੇ ਮੈਨੂੰ ਆਖਣ ਲੱਗੇ ਭਾਈ ਸਾਹਿਬ ਚਿੰਤਾ ਸਿਰਫ ਇੱਕ ਹੋਣੀ ਚਾਹੀਦੀ ਹੈ ਕਿ ਅੱਜ ਨਿਤਨੇਮ ਨਹੀਂ ਹੋਇਆ ਚਿੰਤਾ ਸਿਰਫ ਇੱਕ ਹੋਣੀ ਚਾਹੀਦੀ ਹੈ ਕਿ ਅੰਮ੍ਰਿਤ ਵੇਲਾ ਖੁੰਝ ਗਿਆ ਜਦੋਂ ਇਹ ਚਿੰਤਾ ਦੂਰ ਹੋ ਗਈ ਬਾਕੀ ਚਿੰਤਾਵਾਂ ਆਪੇ ਹੀ ਦੂਰ ਹੋ ਜਾਣੀਆਂ ਦੇਖੋ ਇਹੀ ਚਿੰਤਾ ਹੋਣੀ ਚਾਹੀਦੀ ਹੈ ਕਿ ਅੱਜ ਨਿਤਨੇਮ ਰਹਿ ਗਿਆ ਇਹੀ ਚਿੰਤਾ ਹੋਣੀ ਚਾਹੀਦੀ ਹੈ ਕਿ ਅੱਜ ਅੰਮ੍ਰਿਤ ਵੇਲਾ ਖੁੰਝ ਗਿਆ ਮੇਰੀ ਬੇਨਤੀ ਹੈ ਅੰਮ੍ਰਿਤ ਵੇਲਾ ਸੰਭਾਲੀਏ ਅੰਮ੍ਰਿਤ ਦਾਤੇ ਨੂੰ ਯਾਦ ਰੱਖੀਏ ਬਾਣੀ ਪੜ੍ਹੀਏ ਪੜ੍ਹ ਕੇ ਵਿਚਾਰੀਏ ਕਿ ਸਤਿਗੁਰਾਂ ਨੇ ਕੀ ਕਿਹਾ ਜਿਵੇਂ ਅੱਜ ਹੀ ਸ਼ਬਦ ਗਾਇਨ ਕੀਤਾ ਸਾਚ ਕਹੋ ਸੁਣ ਲਿਓ ਸਭੈ ਜਿਨ ਪ੍ਰੇਮ ਕੀ ਹੋ ਤੇ ਨਹੀਂ ਪ੍ਰਭ ਪਾਇਓ ਪਹਿਲੀ ਬਾਤ ਪੜ੍ਹੀਏ ਦੂਜੀ ਬਾਤ ਵਿਚਾਰੀਏ ਇੱਕ ਸਟੈਪ ਹੁਣ ਹੋਰ ਅੱਗੇ ਚੱਲੀਏ ਜੋ ਪੜ੍ਹਿਆ ਅਤੇ ਵਿਚਾਰਿਆ ਉਸ ਅਨੁਸਾਰ ਜੀਵਨ ਗੁਜ਼ਾਰੀਏ ਤਾਂ ਇਹ ਲੋਕ ਸੁਖੀਏ ਪਰ ਲੋਕ ਸੁਖੀ ਆਪਣੀ ਮਤ ਨਾਲ ਜੀਵਨ ਗੁਜ਼ਾਰਾਂਗੇ ਨਾ ਤਾਂ ਜੋ ਕਲੇਸ਼ ਹੈ ਜੋ ਪਰੇਸ਼ਾਨੀਆਂ ਨੇ ਉਹ ਹੋਣਗੀਆਂ ਗੁਰੂ ਕੀ ਮਤ ਨਾਲ ਚੱਲਾਂਗੇ ਤਾਂ ਸਭ ਰਾਹ ਪੱਧਰੇ ਸਭ ਰਾਹ ਸਾਫ ਹੋਣਗੇ ਤੋ ਕਹਿ ਕੇ ਕੀਰਤਨ ਦੀ ਸਮਾਪਤੀ ਮੇਰੀ ਬੇਨਤੀ ਹੈ ਤੋ ਕਹਿ ਕੇ ਕੀਰਤਨ ਦੀ ਵੀਰ ਜੀ ਕਹਿੰਦੇ ਨੇ ਇੱਕ ਸ਼ਬਦ ਦਾ ਹੋਰ ਕੀਰਤਨ ਕਰਨਾ ਸਮਾਂ ਹੈ ਤੇ ਮੈਂ ਪੜ੍ਹ ਦਿੰਦਾ ਜੀ ਹੈ ਜੀ ਹੈਂਜੀ ਹੁਕਮ ਕੀਤਾ ਵੀਰ ਜੀ ਨੇ ਕਿ ਸ਼ਬਦ ਪੜ੍ਹਨਾ ਹੈ ਅਤੇ ਆਪ ਜੀ ਜੇ ਇਸੇ ਤਰ੍ਹਾਂ ਟਿੱਕਾ ਪੁੱਕ ਬੈਠੋ ਤਾਂ ਪੰਜ ਸੱਤ ਮਿੰਟ ਅੰਦਰ ਸ਼ਬਦ ਪੜ੍ਹ ਲੈ ਪਰ ਪਹਿਲਾਂ ਸਭ ਬੁਲੰਦਬਾਜ਼ੀ ਨਾਲ ਆਖੋ ਕੀ ਜੀ ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇ
Yeah.
ਸਾਰੀਆਂ ਹੀ ਸੰਗਤਾਂ ਦਾ, ਸਮੂਹ ਪ੍ਰਬੰਧਕ ਵੀਰਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਕੀਰਤਨ ਸੇਵਾ ਬਖਸ਼ ਕੇ ਕਿਰਤਾਰਥ ਕੀਤਾ। ਸਭ ਤੋਂ ਉੱਪਰ ਅਬਾ ਬੋਲ ਦੀਨ ਦੁਨੀ ਦੇ ਮਾਲਕ ਸ਼ਬਦਾ ਅਵਤਾਰ ਸਤਿਗੁਰੂ, ਬਾਣੀ ਕੇ ਬੋਹਿਤ ਸਤਿਗੁਰੂ, ਕਲਯੁਗ ਕੇ ਉਧਾਰ ਕਰਤਾ, ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਰੂਪ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨਕੋਟ ਧੰਨਵਾਦ, ਲੱਖ ਲੱਖ ਸ਼ੁਕਰਾਨਾ ਹੈ ਜੀ। ਬੇਨਤੀ ਹੈ ਕੀਰਤਨ ਕਰਦਿਆਂ, ਵਿਆਖਿਆ ਕਰਦਿਆਂ, ਬਾਣੀ ਪੜ੍ਹਦਿਆਂ ਬਿਨਤ ਬਿਨਤ ਭੁੱਲਾਂ ਗਲਤੀਆਂ ਹੋ ਗਈਆਂ ਨੇ, ਬਚੜੇ ਜਾਣ ਕੇ ਖਿਮਾ ਕਰ ਦੇਣੀ। ਜੇ ਕੋਈ ਬਚਨ ਚੰਗਾ ਲੱਗੇ ਹਿਰ ਗੁਰੂ ਦਾ ਜਾਣ ਕੇ ਹਿਰਦੇ ਵਿੱਚ ਵਸਾਉਣਾ। ਸਤਿਗੁਰੂ ਜੀ ਹੁਕਮ ਅਨੁਸਾਰ ਅਨੰਦ ਸਾਹਿਬ ਜੀ ਦਾ ਪਾਠ ਕਰਕੇ ਸਮਾਪਤੀ ਹੈ ਜੀ। ਰਾਮ ਕਲੀ ਮਹਲਾ ਤੀਜਾ ਆਨੰਦ ਕਿਉਂਕਾ, ਸਤਿਗੁਰੂ ਪ੍ਰਸਾਦ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸਿੱਧੀ ਮਨ ਵਜੀਆਂ ਵਾਧਾਈਆਂ, ਪਰਿਵਾਰ ਭਰੀਆਂ ਸ਼ਬਦ ਗਾਵਣਿਆ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਚ ਨੀ ਵਸਾਇਆ, ਨਾਨਕ ਰੰਗ ਹੋਆ ਸਤਿਗੁਰੂ ਮੈਂ ਪਾਇਆ, ਹੇ ਮਨ ਮੇਰਿਆ ਤੋਂ ਸਦਾ ਰਹੋ ਹਰ ਨਾਲੇ, ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ, ਸਾਗਲਾ ਸਵਰਤ ਸੁਆਮੀ ਸੋ ਕਿਉਂ ਮਨੋ ਵਿਸਾਰੇ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਸਾਹਿਬਾ ਕਿਆ ਨਹੀਂ ਕਰਦੇ ਕਰਦਾ ਤੇਰੇ ਸਭ ਕੁਛ ਹੈ ਜਿਸਦੇ ਹੈ ਸੋ ਪਾਵੇ, ਸਦਾ ਸਿਫਤ ਸਾਲਾ ਹੈ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ, ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਦੇ, ਸੱਚਾ ਨਾਮ ਮੇਰਾ ਆਧਾਰ, ਸੱਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆਂ, ਸ਼ਾਂਤ ਸੁਖ ਮਨ ਵਸਿਆ ਜਿਨ ਇੱਛਾ ਸਭ ਹੋ ਜਾਏ, ਸਦਾ ਕੁਰਬਾਨ ਕੀਤਾ ਗੁਰੂ ਵਿੰਨੋ ਜਿਸਦੀਆਂ ਇਹ ਵਡਿਆਈਆਂ, ਕਹਿ ਨਾਨਕ ਸੁਣੋ ਸੰਤੋ ਸਭ ਧਰੋ ਪਿਆਰੋ, ਸੱਚਾ ਨਾਮ ਮੇਰਾ ਆਧਾਰੋ ਵਾਜੇ, ਵੰਸ਼ ਵੰਚਿਤ ਘਰ ਸਪਾਗੇ ਘਰ ਸਪਾਗੇ, ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ, ਵੰਸ਼ ਦੂਤ ਤੁਦਵਾਸੀ ਕੀਤੇ ਕਾਲ ਕੰਟ ਕੁਮਾਰੀਆ, ਤੁਰ ਕਰਮ ਪਾਇਆ ਤੁਧ ਜਿਨ ਕੌਸੇ ਨਾਮ ਹਰ ਕੈ ਲਾਗੇ, ਕਹਿ ਨਾਨਕ ਤੈ ਸੁਖ ਹੋਆ ਤਿਨ ਘਰ ਅਨਹਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਪਾਇਆ ਉਤਰੇ ਸਗਲ ਵਿਸੂਰੇ, ਕਰੋ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭੇ ਸਤਸੇ ਪੂਰੇ ਗੁਰ ਤੇ ਜਾਣੀ, ਸੁਣਤੇ ਪਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨ